ਨਹੀਂ ਪਿੰਡ ਦੇ ਵਿਚਾਰੇ ਕੁਛ ਨਹੀਂ ਕਹਿੰਦੇ, ਕੋਲ ਥਾਣਾ ਸੀ, ਥਾਣੇ ਵਾਲੇ ਕਹਿੰਦੇ ਉਹਨੇ ਵੀ ਇਹਨਾਂ ਨੂੰ ਕਿ ਇਹਨਾਂ ਕੋਲ ਚੱਕਣ ਦਿਓ ਵੀ ਇੱਥੇ ਰਹਿ ਜਾ ਸਭ ਕੁਛ, ਅਤੇ ਉਹ ਵਿਚਾਰੇ ਪਿਆਰ ਨਾਲ ਆ ਕੇ ਰਾਤ ਨੂੰ ਖੁਰੀਆਂ ਲਾਉਣੀਆਂ ਬੁਲਦਾਂ ਦੇ ਦੀਵਿਆਂ ਦੀਆਂ, ਤਾਂ ਇੱਦਾਂ ਸਾਰਿਆਂ ਨਾਲ ਉਹ ਵਿਚਾਰੇ ਰੋਂਦੇ ਸੀਗੇ, ਉਹ ਕੰਮੀ ਮੁਸਲਮਾਨ ਲੰਬੜਦਾਰ ਰੋਂਦੇ ਸੀ ਜਿਹੜੇ ਹੀ, ਉਹ ਕਹਿੰਦਾ ਸੋਨਾ ਚੱਲਿਆ ਤਾਂ ਪਿੱਤਲ ਆ ਗਿਆ। ਅੱਛਾ ਸਾਡੇ ਹੁੰਦਿਆਂ ਦੇ ਜਦੋਂ ਗਰੀਬ ਮੁਸਲਮਾਨ ਪਿੰਜਰੀਆਂ ਫੜੀਆਂ ਹੋਈਆਂ, ਬੁਰੇ ਹਾਲ ਸਕੂਲ ਭਰ ਗਏ ਤੁਹਾਡੇ ਹੁੰਦਿਆਂ, ਹਾਂ ਤੁਸੀਂ ਥੋੜ੍ਹਾ ਲੇਟ ਤੁਰੇ, ਹਾਂ ਅਸੀਂ ਲੇਟ ਤੁਰੇ, ਉਹ ਉੱਥੇ ਸਕੂਲ ਭਰ ਗਏ। ਪਾਕਿਸਤਾਨ ਦੀ ਗੱਲ ਸੁਣੀ ਜਾ ਇੱਥੇ ਦੀ, ਤੁਸੀਂ ਦੱਸੋ ਤੁਹਾਡੇ ਕੋਲ ਕਿੰਨੀਆਂ ਗੱਲਾਂ ਆ? ਰਾਤ ਨੂੰ ਤਾਂ ਬਹੁਤ ਗੱਲਾਂ ਹੋ ਜਾਂਦੀਆਂ, ਦਿਲ 'ਚ ਹਲੇ ਤਾਂ ਥੋੜ੍ਹੀਆਂ ਹੋਣੀਆਂ। ਅੱਛਾ ਅੱਛਾ, ਇੱਧਰਲੀਆਂ ਵੀ ਦੱਸ ਦਿੰਦੇ ਕੁਛ, ਥੋੜ੍ਹੀਆਂ ਪਾਕਿਸਤਾਨ ਦੀਆਂ ਥੋੜ੍ਹੀਆਂ ਦੱਸ ਦਿੰਦੇ, ਸ਼ਹਿਰ ਉੱਧਰ ਸ਼ਹਿਰਾਂ ਸ਼ੁਰਾਂ ਦਾ ਜ਼ਿਆਦਾ ਮੈਨੂੰ ਪਤਾ, ਪਿੰਡਾਂ ਦਾ ਲਾਗੇ ਲਾਗੇ ਦਾ ਪਤਾ ਉਹ ਦੱਸ ਦਿਓ। ਵੀ ਜੇ ਤਾਂ ਉੱਧਰਲੀ ਸੁਣੀ ਕੋਈ ਗੱਲ, ਉੱਧਰ ਤਾਂ ਸਾਡਾ ਪਿੰਡ ਡਿਜਕੋਟ, ਡਿਜਕੋਟ ਮਾਣਕੋ ਕਹਿੰਦੇ ਸੀ, ਮਾਣਕੋ ਆ ਉਹਦਾ ਡਿਜਕੋਟ ਸਾਦੇ ਜਾਂ ਚੱਕ ਨੰਬਰ 263। ਅੱਛਾ, ਚੱਕ ਨੰਬਰ 263 ਡਿਜਕੋਟ, ਅਤੇ ਮਾਣਕੇ ਸਾਨੂੰ ਸਾਦੇ ਮਾਣਕੋ ਦਾ ਇੱਥੇ ਗਏ ਉਹ ਕਰਕੇ। ਅੱਛਾ ਚਲੋ ਐਂ ਦੱਸੋ ਬਾਬਾ ਜੀ, ਸੁਣਿਆ ਮੈਂ ਜੀ ਇਹ ਗੱਲ ਕਿ ਲਾਇਲਪੁਰ ਦਾ ਸਭ ਤੋਂ ਵੱਡਾ ਪਿੰਡ ਸੀਗਾ ਡਿਜਕੋਟ। ਹਾਂ ਡਿਜਕੋਟ, ਇਹ ਗੱਲ ਸਹੀ ਹੈ? ਬਿਲਕੁਲ, ਜ਼ਿਲ੍ਹਿਆਂ 'ਚੋਂ ਬੜਾ ਸੀ ਲਾਇਲਪੁਰ, ਛੱਡ ਕੇ ਲਾਇਲਪੁਰ ਦੇ 8 ਸੜਕਾਂ ਸੀ, ਇੱਦਾਂ ਘੰਟਾ ਘਰ ਗੱਭੇ ਸੀਗਾ, ਮੈਂ ਦੇਖਿਆ ਆ ਘੰਟਾ ਘਰ 8 ਸੜਕਾਂ ਲੱਗਦੇ, ਉਹ ਜਿਹੜੀ ਸੜਕ ਜਾਣਾ ਤੁਸੀਂ ਉਹ 'ਚ ਇੱਕ ਚੀਜ਼ ਹੀ ਹੋਊ, ਦੂਈ ਨਾ ਹੋਊਗੀ। ਬਹੁਤ ਉੱਚਾ ਸੀਗਾ, ਉੱਥੇ ਆਮ ਗੱਡੇ ਜਾਂਦੇ ਸੀਗੇ, ਉਹ ਕਫਾਹ ਲੈ ਕੇ ਜਾਂਦੇ ਨੇ ਬਜ਼ੁਰਗ ਗੱਡਿਆਂ 'ਤੇ, ਮੈਂ ਉਹ ਵੀ ਦੇਖਿਆ ਆ। ਸਾਡੇ ਲਾਗੇ ਸਮੁੰਦਰੀ ਸੀ। ਇਹ ਪਹਿਲਾਂ ਦੱਸੋ ਵੀ ਕਿਹੜੀ ਗੋਤ ਦਾ ਪਿੰਡ ਹੈ? ਆਹ ਮਾਣਕੋ, ਇਹ ਢਿੱਲੋਂ ਗੋਤ ਦਾ ਹੀ ਆ, ਸਾਰੇ ਢਿੱਲੋਂ ਢਿੱਲੋਂ, ਅਸੀਂ ਸੁਰਸੋ ਚਪਾਲ 'ਚੋਂ ਆਏ ਵਾ। ਇੱਧਰੋਂ ਉੱਧਰ ਜਾ ਕੇ ਮਰੱਬੇ ਲਏ, ਵੈਸੇ ਲਏ ਸੀ ਤੁਹਾਡੀ ਜ਼ਮੀਨ ਆ ਗਈ ਸੀ? ਨਹੀਂ ਨਹੀਂ, ਉੱਧਰ ਬਜ਼ੁਰਗਾਂ ਨੇ ਮਰੱਬੇ ਲਏ ਸੀ। ਅੱਛਾ ਅੱਛਾ, ਸਾਡਾ ਬਾਬਾ ਗਿਆ ਸੀ ਇੱਧਰੋਂ, ਕੀ ਨਾਮ ਸੀ ਜੀ ਉਹਨਾਂ ਦਾ? ਉਹ ਸਰਮਖ ਸੋਂ। ਅਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀਗਾ? ਪ੍ਰੀਤਮ ਸੋਂ, ਪ੍ਰੀਤਮ ਸਿੰਘ। ਪੰਜ ਭਰਾ ਸੀ ਸਾਡੇ ਬੁੜੇ, ਉਹ ਮੇਰਾ ਜਨਮ ਉੱਧਰਲਾ, ਬਜ਼ੁਰਗਾਂ ਨੇ ਉੱਧਰ ਮੁਰੱਬੇ ਲਏ ਸੀ, ਇੱਥੋਂ ਜਾ ਕੇ 100 ਬੰਦਾ ਤਾਂ 100 ਬੁੜੀ ਇੱਥੋਂ ਗਏ ਸੀ ਪਿੰਡ ਤੋਂ। ਹਾਂ, ਇਹਦਾ ਮਤਲਬ ਪਿੰਡ ਪੈਸੇ ਵਾਲਾ ਹੋਊਗਾ ਫਿਰ? ਉਦੋਂ 94-96 ਦਾ ਮੁਰੱਬਾ ਮਿਲਦਾ ਸੀ, ਅਤੇ ਹੋਰ ਕਿਤੇ ਉੱਥੇ ਨੋਟਾਂ ਨਾਲ ਤਾਂ ਪਈ ਜ਼ਮੀਨ ਸੀਗੀ, ਵਾਦ ਕਰ ਲਈ ਜਾ ਕੇ ਨਹਿਰੀ। ਤਕਰੀਬਨ ਮੈਨੂੰ ਲੱਗਦਾ ਅੱਧਾ ਪਿੰਡ ਚਲਾ ਗਿਆ ਹੋਣਾ ਜੀ ਉੱਥੇ। ਅਤੇ ਤੁਹਾਡਾ ਜਨਮ ਕਦੋਂ ਹੋਇਆ ਉੱਥੇ? ਉੱਥੇ ਦੇਖੋ ਜੀ, ਮੈਨੂੰ ਸੰਨ ਦਾ ਤਾਂ ਪਤਾ ਨਹੀਂ, ਮੈਂ ਉਦੋਂ ਐਂ ਦੱਸੋ ਰੌਲਿਆਂ 'ਚ। ਹਾਂ ਰੌਲੇ, ਸੰਨ 47 ਤੋਂ ਮੈਂ ਮੁੰਡੇ ਵਰਗਾ ਸੀਗਾ, 16 ਸਾਲ ਦੇ ਜਵਾਨ। ਹਾਂ ਜਵਾਨ ਪੂਰਾ ਜੀ, ਐਵੇਂ ਕਹੀਏ ਤਕੜਾ, ਮੈਂ ਹਲ ਹੁਲ ਬੰਨ ਲੈਂਦਾ ਸਾਰਾ ਕੰਮ ਕਰ ਲੈਂਦਾ, ਮੈਨੂੰ ਸੰਨ ਸੁਣ ਦਾ ਨਹੀਂ ਪਤਾ ਝੂਠ। ਚਲੋ ਐਂ ਦੱਸੋ ਵੀ ਜਿਹੜਾ ਡਿਸਕੋਰਸ ਸੀਗਾ, ਹਾਂ ਉਹਦੇ ਵਿੱਚ ਇੱਕ ਤਾਂ ਮਾਣਕ ਵਾਲੇ ਢਿੱਲੋ ਸੀਗੇ, ਹੋਰ ਕਿੰਨਿਆਂ ਕੁ ਪਿੰਡਾਂ ਦੇ ਜਾ ਕੇ ਬੈਠੇ ਸੀ? ਇਹ ਹੋਰ ਉੱਥੇ ਮੁਸਲਮਾਨ ਹੀ ਸੀਗੇ ਜਿਹੜੇ ਉੱਥੇ ਦੇ ਰਹਿਣ ਵਾਲੇ ਸੀਗੇ, ਉਹ ਵੀ ਕੰਮੀ ਸੀਗੇ, ਜ਼ਮੀਨ ਵਾਲਾ ਨਾ ਹੀ ਕੋਈ ਵੀ। ਉਹ ਵੀ ਇੱਧਰੋਂ ਗਏ ਹੋਣਗੇ? ਕੁਛ ਇੱਧਰੋਂ ਵੀ ਗਏ ਹੋਣਗੇ, ਉਹ ਕੁਛ ਉੱਧਰਲੇ ਹੋਣਗੇ, ਮੁਸਲਮਾਨ ਸੀਗੇ ਹੋਰ ਸਾਡੇ ਆਲੇ ਦੁਆਲੇ, ਜਾਂਗਲੀਆਂ ਦੇ ਪਿੰਡ ਮੁਸਲਮਾਨਾਂ ਦੇ ਸੀਗੇ ਆਲੇ ਦੁਆਲੇ। ਕਿਹੜੇ ਕਿਹੜੇ ਪਿੰਡ ਸੀ ਆਲੇ ਦੁਆਲੇ? ਉਹ ਤਾਂ ਜਾਂਗਲੀਆਂ ਦਾ ਪਿੰਡ ਤਾਂ ਸੀਗਾ 12, ਇੱਕ ਪੜਨ ਹੁੰਦਾ ਸੀ, ਇੱਧਰੋਂ ਭੁੱਖਪੁਰਾ ਸੀਗਾ, ਭੁੱਖਪੁਰਾ, ਹਾਂ, ਅਤੇ ਇਹ ਜੱਟਾਂ ਦੇ ਪਿੰਡ ਸੀ ਪਡੂਰੀ, ਜੰਡੂ ਸਿੰਘਾ। ਉੱਧਰਲੇ ਮੁਸਲਮਾਨਾਂ ਦੇ ਪਿੰਡ ਇਹ ਸੀਗੇ ਛੀਨੇ, ਤਾਂ ਉਹ ਪਿੰਡ ਭੁੱਖਪੁਰਾ 12, ਅਤੇ ਬਾਕੀ ਜੱਟਾਂ ਦੇ ਪਿੰਡ ਸੀਗੇ 27 ਵੀ, ਲੁਧਿਆਣੇ 'ਚੋਂ 27 ਪਿੰਡ ਵੀ ਸੀਗਾ, ਅਤੇ ਫਿਰ ਗੁਰੂਸਰ ਸੀ, ਫਿਰ ਸਾਡੇ ਕੋਲ ਫਰਾਲੇ ਦਾ ਫਰਾਲੀਏ ਬੈਠੇ ਸੀ। ਅੱਛਾ, ਅਤੇ ਬਾਕੀ ਇਹ ਪਡੂਰੀ ਵਾਲੇ ਸੀ, ਜੰਡੂ ਸਿੰਘੀਏ ਸੀ। ਪਡੂਰੀ ਕਿਹੜੇ? ਪਡੂਰੀ ਨਜਰ ਵਾਲੇ? ਹਾਂ। ਇਹ ਕਿਹੜੇ ਚੱਕ 'ਚ ਬੈਠੇ ਸੀ ਭਲਾ? ਇਹ ਪਡੋਰੀ ਸਾਡੇ ਲਾਗੇ, ਉਹਨਾਂ ਪਡੋਰੀ ਆਏ ਸਾਡੇ ਸੀ, ਪਡੋਰੀ ਵਾਲੇ ਸਾਡੇ ਸੀ, ਠੀਕ ਹੈ। ਇਹ ਕਈਆਂ ਪਿੰਡਾਂ 'ਚ ਵੀ ਬੈਠੇ ਆ, ਬਹੁਤ ਪਿੰਡਾਂ 'ਚ ਖੇਡੇ। ਹਾਂ, ਪਡੋਰੀ ਨਿਜਰਾਂ ਵੀ ਕਾਫੀ। ਹਾਂਜੀ ਹਾਂਜੀ, ਫਿਰ ਦਿਆਂਤਪੁਰ ਦੇ ਸੀਗੇ, ਇਹ ਵੀ ਉੱਧਰੋਂ ਆਏ ਹੋ, ਹੁਣ ਇਹ ਵੀ ਕਈਆਂ ਪਿੰਡਾਂ 'ਚ ਆ ਕੇ ਬਹਿ ਗਏ ਆ, ਪਿੰਡਾਂ ਦੇ ਗਏ ਹੋ ਸੀ ਜੱਟ ਉੱਧਰ ਨੂੰ। ਚਲੋ ਉਸ ਪਿੰਡ 'ਚ ਕੋਈ ਪੱਤੀਆਂ ਵੀ ਸੀਗੀਆਂ? ਹਾਂ, ਪੱਤੀਆਂ ਉੱਧਰ ਸੀ। ਫਿਰ ਲੰਬੜਦਾਰ ਕਿੰਨੇ ਸੀਗੇ? ਲੰਬੜਦਾਰ ਵੀ ਇੱਕ ਪੂਰਨ ਲੰਬੜ ਸੀ,
ਪੂਰਨ ਲੰਬੜ, ਹਾਂ ਪੂਰਨ ਸਾਹ ਲੰਬੜ, ਇੱਕ ਥੰਮਣ ਸਾਹ ਜੈਲਦਾਰ ਜਿਹੜੀ ਇਹਨੂੰ ਲੰਬੜਦਾਰੀ ਮਿਲੀ ਲੰਬੜਦਾਰ ਨੂੰ ਇਹਨੂੰ ਥੰਮਣ ਸਿੰਘ, ਹਾਂ ਥੰਮਣ ਸਾਹ, ਥੰਮਣ ਸਿੰਘ ਦੀ ਤੈਨੂੰ ਮਿਲੀ ਹੋ ਨਾ, ਆਹੋ ਇੱਕ ਗਿਆਨੀ ਗੁਰਬਚਨ ਸਿੰਘ ਦਾ ਭਰਾ ਸੀ ਮਦਨ ਮੋਹਨ ਸੀ ਜਿਹੜੀ ਉਹ ਤਲੋਕ ਨੂੰ ਮਿਲੀ ਜੂ ਆ, ਉਹ ਢੱਡੇ ਸਨੌਲੇ ਬੈਠਾ ਮਰ ਗਿਆ, ਮੇਰਾ ਹਾਣੀ ਸੀ ਮਰ ਗਿਆ, ਉਹਦੀ ਲੰਬੜਦਾਰੀ ਵੀ ਇੱਥੇ ਸੀਗੀ। ਇੱਕ ਰਲਾ ਸੋ ਪਤਲਾ ਰਾਸ ਗੋਈ ਬੈਠਾ, ਉਹਦੀ ਵੀ ਲੰਬੜਦਾਰੀ ਆ ਤਾਰੀ ਹੋਣਾ ਕੋ ਆ ਜੀ ਜੀ। ਅਤੇ ਇੱਕ ਲੰਬੜਦਾਰ ਔਰ ਜਿਹੜੀ ਸੰਸਾਰਾ ਉਹ ਇੱਥੇ ਖਨੀ ਆਦਮਪੁਰ ਬੈਠੇ ਆ, ਉਹ ਜਿਹੜਾ ਉਹਨੂੰ ਲੰਬੜਦਾਰ ਮਿਲਿਆ ਆ ਉਹ ਢੱਡੀ ਜਿਹਾ ਨੂੰ, ਇੱਥੇ ਪੰਜ ਛੇ ਲੰਬੜਦਾਰ ਆ, ਉਹ ਸੀਗੇ ਬਾਰੀਆਂ ਦੇ ਹੀ, ਇੱਥੇ ਦਾ ਲੰਬੜਦਾਰ ਕੋਈ ਨਾ ਸੀ, ਉਹ ਉਹਨਾਂ ਦੀਆਂ ਲੰਬੜਦਾਰੀਆਂ ਸੀ ਉਹ ਇਹਨਾਂ ਨੂੰ ਛੱਡ ਗਏ ਤਾਂ, ਮਤਲਬ ਪਿੰਡ ਨੂੰ ਛੱਡ ਗਏ, ਹਾਂ ਛੱਡ ਗਏ। ਬਈ ਤੁਸੀਂ ਸਾਂਭੋ ਹੁਣ, ਉਹ ਆਨਾ ਆਨਾ ਦੋ ਦੋ ਆਨੇ ਗਰਾਉਂਦੇ ਹੁੰਦੇ ਸੀ ਕਿਸੇ ਜ਼ਮਾਨੇ 'ਚ ਮਾਮਲਾ, ਹਾਂ ਕਿਹੜਾ ਅਗਲਾ ਆਉਂਦਾ ਐਡੀ ਦੂਰੋਂ, ਉਹਨਾਂ ਤੋਂ ਖਰਚਾ ਹੋਇਆ ਇੱਥੇ ਛੱਡ ਗਏ ਬਸ, ਇੱਕ ਹੁਣ ਇਹਨੂੰ ਵੀ ਮਿਲ ਗਈ ਔਰ ਤਲੋਕ ਨੂੰ ਆ, ਆਹ ਮਗਰ ਮਕਾਨ ਉਹਨੂੰ ਆ। ਨਹੀਂ ਜਿੱਦਾਂ ਮੰਨ ਲਓ ਬਜ਼ੁਰਗ, ਜਿਹੜੇ ਬੰਦੇ ਲੰਬੜਦਾਰ ਇੱਥੇ ਸੀਗੇ, ਹਾਂ ਉਹੀ ਬਾਅਦ 'ਚ ਜਾ ਕੇ ਲੰਬੜਦਾਰ ਬਣੇ, ਉਹ ਲੰਬੜਦਾਰ ਸੀਗੇ ਉਹ ਹੀ, ਉਹਨਾਂ ਦੀਆਂ ਇੱਧਰ ਲੰਬੜਦਾਰੀਆਂ ਸੀਗੀਆਂ ਇੱਥੇ ਸੀ ਪੱਕੀਆਂ ਪੱਕੀਆਂ, ਉਹ ਤਾਂ ਛੱਡ ਕੇ ਗਏ ਸੀ, ਛੱਡ ਗਏ, ਹਾਂ ਮੁੜ ਕੇ ਆ ਕੇ ਫੇਰ ਵੀ ਲੰਬੜਦਾਰੀ ਖਵਾਉਂਦੇ ਸੀ, ਇੱਥੇ ਆ ਕੇ ਮਾਮਲਾ ਕਰਾਉਂਦੇ ਰਹੇ ਆ, ਫੇਰ ਇੱਥੋਂ ਜਾਣੀ ਬਾਹਰ ਚਲੇ ਗਏ, ਕਿਸੇ ਨੂੰ ਛੱਡ ਗਿਆ ਕਿਸੇ ਨੂੰ ਛੱਡ ਗਿਆ ਪੱਤੀ ਬਾਰ, ਇੱਥੇ ਛੇ ਪੱਤੀਆਂ। ਉੱਥੇ ਉੱਥੇ ਸਭ ਤੋਂ ਜ਼ਿਆਦਾ ਮਰੱਬੀ ਜ਼ਿਆਦਾ ਜ਼ਮੀਨ ਕਿਹੜੀ ਸੀਗੀ, ਕਿਹੜੇ ਢਿੱਲੋਂ ਦੀ ਸੀ? ਉਹ ਢਿੱਲੋਂ ਇੰਦਰ ਸਾਹ, ਉਹ ਬੈਠਾ ਦਾਸੂਪੁਰ ਬੈਠਾ, ਦਾਸੂਪੁਰ ਦਾਸ, ਕਿੰਨੇ ਮਰੱਬੇ ਸੀ ਉਹਦੇ? ਉਹਦੇ ਪੰਜ ਮਰੱਬੇ ਸੀ। ਅੱਛਾ, ਉਹਦਾ ਪੁੱਤ ਇੱਕ ਦੇਵ ਸੀਗਾ ਡਿੱਡੂਆਂ ਦਾ, ਡਿੱਡੂਆਂ ਦਾ ਦੂਏ ਨੰਬਰ 'ਤੇ ਫੱਟ ਹਜ਼ਾਰਾ ਸੌ ਸੀ, ਮਾਧੋਪੁਰ ਬੈਠਾ, ਢਾਈ ਮਰੱਬੇ ਉਹਦੇ ਸੀ ਜੀ, ਅਤੇ ਕਿਸੇ ਦਾ ਡੇਢ ਮਰੱਬਾ ਅਤੇ ਕਿਸੇ ਦਾ ਮਰੱਬਾ, ਇੰਨੇ ਕੁ ਤਾਂ ਆਮ ਸੀਗੇ, ਜਾਣੀ ਇਹ ਦੋ ਤਿੰਨ ਅਗਰ ਮੈਨੂੰ ਪਤਾ ਵੀ, ਜਾਣੀ ਕਿ ਜ਼ੈਲਦਾਰ ਵੀ ਸੀਗਾ ਉੱਥੇ। ਉਹਦੀ ਦਾ ਔਲਾਦ ਕਿੱਥੇ ਰਹਿੰਦੀ ਹੁਣ? ਉਹ ਬਰਾਮ, ਉਹ ਬਹਿਰਾਮ ਚ ਲੱਗਾ, ਹਾਂ ਬਰਾਮ, ਜਿਹੜੇ ਬਹਿਰਾਮ ਵਾਲੇ ਢਿੱਲੋਂ ਆ ਐਕਚੁਅਲੀ ਮਾਨਕੋ ਦੇ ਆ, ਮਾਨਕੋ ਦੇ ਸਾਰੇ ਪੱਚੀਆਂ ਤੀਆਂ ਪਿੰਡਾਂ 'ਚ ਬੈਠੇ ਸਾਡੇ ਪਿੰਡ ਆ ਕੇ। ਉਹਨਾਂ 'ਚ ਕੋਈ ਆਈ ਪੀ ਐੱਸ ਵੀ ਹੋਇਆ, ਕੋਈ ਅਫਸਰ ਵੀ ਹੋਇਆ ਪੁਲਿਸ 'ਚ? ਇਹ ਹਾਂ, ਇੱਕ ਆਈ ਹਰਦੀਪ ਢਿੱਲੋਂ, ਉਹਦੇ ਸਾਡੀ ਬਟਨਾ ਬਟ ਸੀਗੀ ਪਾਕਿਸਤਾਨ 'ਚ, ਉਹਦਾ ਬਾਬਾ ਜੀ ਜਵਾਨ ਸੋਂ ਤਾਂ ਫੇਰ ਦਮਨ ਸੀਗਾ, ਵਕੀਲਾਂ ਨੂੰ ਪੜ੍ਹਾਉਣਾ ਹੁੰਦਾ ਸੀ, ਉਹ ਮਰ ਗਿਆ ਹੁਣ। ਪੜ੍ਹੀ ਲਿਖੀ ਫੈਮਿਲੀ? ਹਾਂ। ਤੁਹਾਡੇ ਉੱਥੇ ਸਕੂਲ ਕਿੰਨੇ ਸੀਗੇ? ਇੱਕ ਸਕੂਲ ਸੀ ਵੱਡਾ, ਤੁਸੀਂ ਕਹਿ ਸਕਦੇ? ਹਾਂ, ਉਹ ਸਕੂਲ ਮੈਂ ਤਾਂ ਨਹੀਂ ਪੜ੍ਹਿਆ, ਸੱਚੀ ਗੱਲ ਸਾਡੇ ਪਿੰਡ 'ਚ ਸੀ, ਅਤੇ ਇੱਕ ਛੋਟਾ ਸਕੂਲ ਸੀ ਕੁੜੀਆਂ ਦਾ, ਦੋ ਸਕੂਲ, ਹਾਂ ਬਹੁਤ ਵਧੀਆ। ਅੱਛਾ, ਹਸਪਤਾਲ ਪਸ਼ੂਆਂ ਦਾ ਸੀ, ਬੰਦਿਆਂ ਦਾ ਸਰਕਾਰੀ ਹਸਪਤਾਲ ਸੀ, ਸਾਡੇ ਪਿੰਡੋਂ ਹਰ ਚੀਜ਼ ਮਿਲਦੀ ਸੀ, ਥਾਣਾ ਵੀ ਸੀ, ਥਾਣਾ ਵੀ ਸੀ ਵਿੱਚੇ, ਗੁਰਦੁਆਰੇ ਤਿੰਨ ਚਾਰ ਸੀ, ਤਿੰਨ ਚਾਰ ਸੀ, ਹਾਂ। ਕੋਈ ਮਸਜਿਦ ਸੀਗੀ? ਮਸੀਦ ਨਹੀਂ ਸਾਡੇ ਪਿੰਡ, ਨਹੀਂ ਮਸੀਦ। ਵੈਸੇ ਮੁਸਲਮਾਨਾਂ ਦੀ ਕਿੰਨੀ ਕੁ ਗਿਣਤੀ ਸੀ ਉੱਥੇ? ਉੱਥੇ ਸੀਗੀ, ਥੋੜ੍ਹੇ ਮੁਸਲਮਾਨ ਸੀਗੇ, ਪਰ ਉਹ ਮਸੀਦ ਮਸੂਦ ਇੱਥੇ ਸਾਡੇ ਪਿੰਡ ਕੋਈ ਨਹੀਂ ਸੀ। ਉਹਨਾਂ ਮੁਸਲਮਾਨਾਂ ਦੇ ਨਾਮ ਯਾਦ ਨੇ? ਥੋੜ੍ਹਿਆਂ ਨੂੰ ਤੈਨੂੰ ਤਾਂ ਦੱਸਿਆ ਵੀ ਇੱਕ ਗਾਮ ਲਧਾਰੀ, ਇੱਕ ਦੀਨਾ, ਇੱਕ ਮੀਰੋ ਕੁਮਾਰ, ਇੱਕ ਤੇਲੀ ਮੰਗਲੀ, ਇੱਦਾਂ ਦੇ ਬੰਦੇ ਸੀਗੇ। ਰਾਤ ਨੂੰ ਮੈਨੂੰ ਸਾਰਿਆਂ ਦਾ ਨਾਂ ਚੇਤਿਆ, ਖਰਾਸ ਦੋ ਤਿੰਨ ਸੀ, ਚੱਕੀਆਂ ਵੀ ਸੀ। ਕੌਣ ਸੀਗੇ ਜਿਹੜੇ ਖਰਾਸ ਨੂੰ? ਖਰਾਸ ਇੱਕ ਦੋ ਤਿੰਨ ਤਾਂ ਥਕਾਣ ਇੱਧਰਲੇ ਮਾਣਕੋ ਦੇ ਸੀ, ਮਾਣਕੋ ਦੇ ਸੀ। ਅੱਛਾ, ਇੱਕ ਦੋ ਇੱਕ ਖਰਾਸ ਸੀਗਾ, ਦੋ ਮੁਸਲਮਾਨਾਂ ਦੇ ਖਰਾਸ ਸੀ। ਕੀ ਨਾਂ ਸੀ ਉਹਨਾਂ ਦੇ? ਇੱਕ ਮੇਹਰਦੀਨ, ਇੱਕ ਹਸਨਦੀਨ। ਅੱਛਾ, ਇੱਦਾਂ ਹੈ। ਉਹਨਾਂ ਨੇ ਸਾਡੇ ਇੱਥੇ ਥਕਾਣ ਬੈਠੇ ਆਦਮਪੁਰ, ਉਹਨਾਂ ਨੇ ਚੱਕੀ ਵੀ ਲਾਈ ਸੀ। ਗੇੜੀਆਂ ਸਾਡੇ ਪਿੰਡ ਬਣਦੀਆਂ ਸੀ, ਜਿਹੜੇ ਪਸ਼ੂਆਂ ਨੂੰ ਪੱਠੇ ਕੁੱਤਣ ਵਾਲੀਆਂ, ਮੈਂ ਕਿਹਾ ਸਾਰੇ ਪਿੰਡਾਂ ਦੇ ਉੱਥੇ ਆਉਂਦੇ ਸੀ। ਜਿੱਦਾਂ ਕਸਬਾ ਬਣ ਗਿਆ, ਕਸਬਾ ਕਰਦਾ, ਮੋਟਰਾਂ ਉੱਥੋਂ ਚੱਲਦੀਆਂ, ਟਾਂਗੇ ਉੱਥੋਂ ਚੱਲਦੇ, ਸਭ ਕੁਝ ਉੱਥੋਂ ਚੱਲਦਾ ਸੀ ਸਾਡੇ ਪਿੰਡੋਂ। ਫਰਾਲੀਆਂ ਨੇ ਦੋ ਤਿੰਨ ਗੱਡੀਆਂ ਦੇ, ਚਾਰ ਫਰਾਲੀਆਂ ਨੇ ਸੀ। ਅੱਛਾ, ਇੱਕ ਗੱਲ ਦੱਸਿਓ ਕਿ ਇਹਨਾਂ 'ਚੋਂ ਤੁਹਾਡੇ ਹਾਣ ਦਾ ਕਿਹੜਾ ਸੀ ਮੁਸਲਮਾਨਾਂ 'ਚੋਂ, ਜਿਹੜਾ ਤੁਹਾਡਾ ਕੋਈ ਖਾਸ ਮੁਸਲਮਾਨ? ਇੱਕ ਮੀਰੋ ਕੁਮਾਰ ਸੀ, ਉਹਦਾ ਮੁੰਡਾ ਸੀ ਇੱਕ ਮੇਰਾ ਹਾਣੀ, ਹੋਰ ਤਾਂ ਮੇਰੇ ਤੋਂ ਕਈ ਬੜੇ ਸੀ, ਕੋਈ ਛੋਟਾ ਵੀ ਹੋਊਗਾ ਐਵੇਂ ਕਹੀਏ, ਉਹਦਾ ਨਾਮ ਮੋਟਿਆਂ ਮੋਟਿਆਂ ਦੇ ਬੁੜਿਆਂ ਦੇ ਮੈਨੂੰ ਯਾਦ ਆ। ਜ਼ਮੀਨ ਕਿੱਦਾਂ ਦੀ ਸੀ ਡਿਸਕੋਟ ਦੀ? ਜ਼ਮੀਨ ਤਾਂ ਇੱਕ ਨੰਬਰ ਸੀਗੀ, ਨਹਿਰੀ ਪਾਣੀ ਪੈਂਦਾ ਸੀ ਮੋਗਾ,
ਝੋਟੇ ਦੇ ਸਿਰ ਆ ਕੇ ਜਿਹਨੂੰ ਕਹਿੰਦੇ ਹਾਂ, ਮੈਂ ਕਹਿੰਦਾ ਇੱਕ ਘੰਟੇ ਦੇ ਕਿਲਾ ਭਰ ਜਾਂਦਾ ਸੀ। ਵਾਹ ਜੀ ਵਾਹ, ਖੁੱਲੇ ਪਾਣੀ ਪਾਣੀ ਬੜੇ ਪਾਣੀ ਐਨ ਬਿਲਕੁਲ ਪੰਦਰੇ ਇੱਦਾਂ ਦੇ ਖੇਤ ਕੀਤੇ ਹੋਏ ਸੀ। ਆਹਾ, ਲੂਸਣ ਬੜਾ ਹੋਣਾ, ਘੋੜੀਆਂ ਉੱਥੇ ਬਹੁਤ ਹੁੰਦੀਆਂ, ਮਹੀਆਂ ਉੱਥੇ ਇਹਨਾਂ ਨੇ ਥਣਾਂ ਵਾਲੀਆਂ। ਵਾਹ ਜੀ ਵਾਹ, ਅਤੇ ਬੋਲਡ ਵਧੀਆ ਤੋਂ ਵਧੀਆ ਬੋਲਡ ਲੋਕ ਲਿਆਉਂਦੇ ਸੀ। ਅਤੇ ਮਤਲਬ ਖੇਤੀ ਵਧੀਆ ਵਧੀਆ ਖੇਤੀ ਜੀ, ਬੜੇ ਐਵੇਂ ਕਹੀ ਬਹੁਤ ਸੋਹਣੀ ਖੇਤੀ। ਹਲ ਵਾਹੁਣ ਲੱਗ ਪਏ ਸੀ? ਮੈਂ ਹਾਂ ਲੈ, ਹਲ ਵਾਹਦਾ ਪੂਰਾ ਹਲ ਵਾਹਿਆ ਮੈਂ, ਬੜੇ ਧੱਕੇ ਖਾਧੇ, ਮੇਰੇ ਜੀ ਨੇ ਧੱਕੇ ਨਹੀਂ ਕਿਸੇ ਨੇ ਖਾਧੇ। ਕਿੱਦਾਂ ਮਤਲਬ? ਉਹ ਬਜ਼ੁਰਗ ਨੇ ਬੰਦਾ ਮਾਰਤਾ। ਅੱਛਾ, ਇਹ ਵੀ ਗੱਲ ਸੁਣਾ ਦਿਓ ਵੀ ਕਿੱਦਾਂ ਹੋਈ ਸੀ ਗੱਲ। ਉਹ ਸਾਡੇ ਲਾਗੇ ਸੀਗਾ, ਪਿੰਡ ਦਾ ਹੀ ਬੰਦਾ, ਪਿੰਡ ਦਾ ਹੀ ਮਾਰ ਦਿੱਤਾ ਜੀ। ਅਤੇ ਚਾਰ ਬੰਦੇ, ਤਿੰਨ ਸਾਡੇ 20-20 ਸਾਲ ਵੱਧ ਗਏ, ਇੱਕ ਬਰੀ ਹੋ ਗਿਆ ਜੀ। ਅਤੇ ਉਹ ਫਿਰ ਮੁਲਤਾਨ ਤਾਂ ਜਾਣਾ ਪਿਆ, ਫਿਰ ਅਦਲਾ ਬਦਲੀ ਛੁੱਟੇ ਸਾਡੇ ਬਜ਼ੁਰਗ। ਮਤਲਬ 47 ਤੋਂ ਕਿਤੇ ਬਾਅਦ 47 'ਚ ਜਦ ਆਏ ਹਾਂ, ਇੱਧਰਲੇ ਕਹਿੰਦੀ ਉੱਧਰ ਛੱਡਤੇ, ਉੱਧਰਲੇ ਇੱਧਰ ਛੱਡਤੇ। ਉਹ ਵੀ ਫਿਰ ਜੇਲ੍ਹ 'ਚ ਆਏ ਹੋ? ਹਾਂ, ਜੇਲ੍ਹ 'ਚ ਇੱਥੇ ਆ ਗਏ ਅੰਮ੍ਰਿਤਸਰ। ਅੰਮ੍ਰਿਤਸਰ? ਹਾਂ, ਫਿਰ ਜਮਾਤ ਦੇ ਕੇ ਛੱਡਿਆ ਲਿਆ। ਤੁਹਾਨੂੰ ਉਹ ਦਿਨ ਯਾਦ ਆ ਜਦੋਂ ਕਤਲ ਹੋਇਆ? ਹਾਂ ਬਿਲਕੁਲ, ਸਭ ਕੁਝ ਮੈਨੂੰ ਪਤਾ ਚੰਗੀ ਤਰ੍ਹਾਂ। ਮੈਂ ਤੁਹਾਨੂੰ ਦੱਸਿਆ ਵੀ ਮੈਂ ਮੁਲਤਾਨ 3 ਵਾਰ ਜਾ ਚੁੱਕਾ। ਇੱਕ ਕਤਲ ਦੇ ਕਰਕੇ ਤੁਹਾਡਾ ਫਿਰ ਘਰ ਜਿਹੜਾ ਆ ਉੱਜੜ ਗਿਆ ਸੀ? ਉੱਜੜ ਗਿਆ। ਹਾਂ, ਕਿਉਂਕਿ ਬਹੁਤ ਵੱਡੀ ਗੱਲ ਨਹੀਂ, ਐਵੇਂ ਝੂਠੀ ਨਹੀਂ। ਜਿਹੜਾ ਮਰਦਾ ਉਹ ਤਾਂ ਮਰਦਾ। ਹਾਂ, ਜਿਹੜਾ ਮਾਰਨ ਵਾਲਾ ਉਹ ਮਰਦਾ। ਚਾਰ ਬੰਦੇ ਸਾਡੇ, ਚਾਰ ਪੰਜ ਬੰਦੇ ਇੱਦਾਂ ਧੱਕੇ। ਜ਼ਿੰਮੇਵਾਰੀ ਤੁਹਾਡੇ ਤੇ ਆ ਗਈ? ਮੈਂ ਸੀ, ਮੇਰੇ ਤਾਏ ਦੇ ਪੁੱਤ ਉੱਥੇ ਬੈਠੇ ਘੋੜਾ ਬਾਈ, ਇੱਕ ਬਰੀ ਹੋ ਗਿਆ, ਇੱਕ ਮੇਰੇ ਨਾਲ ਸੀਗਾ। ਅਤੇ ਅਸੀਂ ਬਹੁਤ ਜਿੰਨੀ ਐਵੇਂ ਗੱਪ ਮਾਰੀਏ, ਸਾਡੀ ਬਹੁਤ ਹਾਲਤ ਮਾੜੀ ਹੋ ਗਈ ਸੀ। ਹੁੰਦੀ ਆ ਜੀ, ਬਿਲਕੁਲ। ਜਿਹੜੇ ਘਰ ਉੱਜੜ ਜਾਏ ਨਾ, ਸਾਡੇ ਪਸ਼ੂ ਵੀ ਠਾਣੇ 6 ਮਹੀਨੇ ਕਿਸੇ ਦੇ ਰੱਖੇ, ਲੋਕਾਂ ਨੇ ਜਾਣੀ ਪੁਲਿਸ ਵਾਲੇ ਲਿਆ ਕੇ ਕਿਸੇ ਦੇ ਛੱਡੇ। ਅਸੀਂ ਜਿੰਨਾ ਨਰਕ ਭੋਗਿਆ ਇਹ ਸਾਨੂੰ ਪਤਾ। ਅਤੇ ਲੜਾਈਆਂ ਨਿੱਕੀ ਜਿਹੀ ਗੱਲ ਤੋਂ ਹੋ ਜਾਂਦੀ? ਉਹ ਹੋ ਜਾਂਦੀ ਜੀ, ਤਾਂ ਜੱਟਾਂ ਦਾ ਕੋਈ ਪਤਾ ਲੱਗਦਾ, ਮਿੰਟ 2 ਲੱਗਦੇ ਪਾਣੀ ਦੀ। ਉੱਥੇ ਪਾਣੀ ਦੀ ਜ਼ਿਆਦਾ ਲੜਾਈ ਹੁੰਦੀ ਸੀ। ਕੋਈ ਘੜੀ ਘੁੜੀ ਸੀਗੀ ਜਿੱਥੋਂ ਦੇਖ ਕੇ ਨੱਕਾ ਮੋੜਦੇ ਹੁੰਦੇ? ਸਾਡੇ ਇੱਕ ਘੜੀ ਸੀ ਗੱਭੇ ਪਿੰਡ ਦੇ ਲੱਗੀ, ਉਹ ਘੜੀ ਜਿਹੜੀ ਸੀ ਉੱਥੇ ਬੰਦਾ ਰੱਖਿਆ ਸੀਗਾ। ਉਹ ਛਿੰਬੇ ਸੀਗੇ, ਨਾਲੇ ਕੱਪੜੇ ਸੀਣੇ, ਨਾਲੇ ਉਹ ਮਿੰਟ ਦੱਸਣੇ, 5 ਮਿੰਟ ਮੁਰੱਬਾ ਲੰਘ ਰਿਹਾ ਸੀ ਬੰਦਾ। ਜੇ ਸਾਡੇ ਪਿੰਡ ਨੂੰ, ਸਾਡੇ ਮੁਰੱਬੇ ਨੂੰ ਉੱਥੋਂ ਘੜੀ ਤੋਂ 20 ਮਿੰਟ ਮਿਲਦੇ ਸੀ, 20 ਮਿੰਟ ਦਾ 5 ਮਿੰਟ ਮੁਰੱਬਾ ਲੰਘ ਰਿਹਾ, ਇੱਥੇ ਤੁਰ ਕੇ ਦੇਖ ਲਓ। ਹਾਂ, 5 ਚੌਕਾ 20। ਹਾਂ, 20 ਮਿੰਟ ਤੁਸੀਂ ਉੱਥੇ ਤੁਰ ਕੇ ਆ ਕੇ ਕਹਿੰਦਾ ਮੇਰਾ ਟਾਈਮ ਹੋ ਗਿਆ। ਉਹ ਤੋਰ ਦੇਣੇ ਬਜਾਓ ਜਾਓ ਤੁਹਾਡਾ ਉੱਥੇ। ਹਾਂ, ਉੱਥੇ ਜਾ ਕੇ ਪਾਣੀ ਭਰ ਲਓ। ਕਈ ਦੌੜ ਕੇ ਚੱਲ ਜਾਂਦੇ ਹੋਣੇ? ਦੌੜ ਕੇ ਵੀ, ਉਹ ਮੋਹਰੇ ਬੈਠੇ ਹੁੰਦੇ ਸੀ ਬੰਦੇ। ਪਾਣੀ ਦਾ ਉੱਥੇ ਤਾਂ ਪਾਣੀ ਦਾ ਬਹੁਤ ਖਿਆਲ ਰੱਖਣਾ ਪੈਂਦਾ ਸੀ। ਇੱਕ ਸਾਡੇ 1000 ਫੱਟ ਸੀਗਾ, ਉਹਨੂੰ ਘੜੀ ਰੱਖਣੀ ਏਦਾਂ ਜਾਂ ਜੇਬ ਚ ਰੱਖਣੀ। ਅੱਛਾ, ਤੇ ਸਾਡੇ ਕੋਲ ਕਿੱਥੇ ਏਦਾਂ ਕੋਈ ਘੜੀਆਂ? ਹੁਣ ਤਾਂ ਨਿਆਣੇ ਆ, ਮੋਬਾਈਲਾਂ ਸਭ ਕੁਝ ਖਿੱਚੀ ਪਏ, ਤੇ ਉਦੋਂ ਘੜੀਆਂ ਕਿੱਥੇ ਹੁੰਦੀਆਂ? ਸਹੀ ਗੱਲ ਹੈ, ਤੁਸੀਂ ਤਾਂ ਉਹ ਯੁੱਗ ਦੇਖਿਆ। ਉਦੋਂ ਹੁੰਦੀ ਵੀ ਬਜ਼ੁਰਗੋ ਸੇਪੀ ਹੋਣੀ ਹੈ ਨਾ ਜੀ? ਸੇਪੀ ਸੇਪੀ। ਅੱਛਾ ਅੱਛਾ, ਦਾਣਿਆਂ ਤੇ ਮੋਨਾ ਪੱਥੀ ਲੋਹਾਰ ਤੋਂ ਬਣਾਉਣਾ ਸਾਰ ਇੱਥੇ ਆ ਗਿਆ। ਚੀਰਾ ਤੋਂ ਕੱਪੜੇ ਸਮਾਉਂਦੇ, ਸੇਪੀ ਤੇ ਸਮਾਉਂਦੇ, ਇੱਥੇ ਕਿਹੜਾ? ਇੱਥੇ ਆ ਗਿਆ। ਹੋਰ ਇੱਥੇ ਕਿਹੜਾ ਗਾਈਡਰ? ਕਿੰਨੇ ਕਿੰਨੇ ਕੁ ਦਾਣੇ ਦਿੰਦੇ ਹੁੰਦੇ ਸੀਗੇ ਤੁਸੀਂ 6 ਮਹੀਨਿਆਂ ਬਾਅਦ? ਉਹ 6 ਮਹੀਨੇ ਜਿੱਦਾਂ ਜਦ ਤਖਾਣ ਨੂੰ ਦੇ ਦੇਣੇ 2 ਮਣ ਜਾਂ 3 ਮਣ, ਅਤੇ ਤਖਾਣ ਨੂੰ ਦੇ ਦੇਣੇ, ਲੁਹਾਰ ਨੂੰ ਦੇਣੇ, ਇੱਦਾਂ ਹਿਸਾਬ ਹੁੰਦਾ ਸੀ। ਅੱਜ ਕੇ ਗੋਹਾ ਚੱਕਦੇ ਕਹਿਣਾ ਇੰਨਾ ਪੋਖ ਦੇ ਹਿਸਾਬ ਨਾਲ ਸੱਤ ਦੇ ਦੇਣ ਦਾਣੇ ਪੁੱਛਾਂਗਣ ਕਿ। ਹਾਂ, ਵਾਹ ਉਹ ਇੱਦਾਂ ਹੀ ਅੱਗੇ ਸੁੱਟ ਦੇਣੀ ਤਖਾਣ ਮੁਰੇ, ਉਹਦਾ ਸੁਹਾਗਾ ਬਣਾ। ਉਹ ਸੁਹਾਗਾ ਵੀ ਬਣਦਾ ਸੀ, ਹਲ ਮੁੰਨਾ ਪੱਥੀ ਸਭ ਕੁਝ ਬਣਾ ਕੇ ਦਿੰਦੇ ਸੀ। ਕਿਉਂਕਿ ਤੁਸੀਂ ਐਂ ਮਹਿਸੂਸ ਕਰਦੇ ਸੀ ਕਿ ਉਹਨਾਂ ਦਾ ਕੰਮ ਜ਼ਿਆਦਾ ਆ ਅਤੇ ਮਿਹਨਤ ਥੋੜ੍ਹੀ? ਨਹੀਂ ਨਹੀਂ, ਕੰਮ ਉਹਨਾਂ ਦੇ ਹਿਸਾਬ ਨਾਲ ਉਹਨਾਂ ਕੀਤਾ ਹੁੰਦਾ ਹਿਸਾਬ ਕਿਤਾਬ, ਪੁਰਾਣੇ ਬੰਦੇ ਸਭ ਕੁਝ ਦੱਸ ਦਿੰਦੇ। ਅਤੇ ਮੁਸਲਮਾਨ ਵੀ ਤੁਹਾਡੇ ਲੱਗ ਗਈ ਸੀਗੇ? ਇੱਥੇ ਤਾਂ ਨਾ ਸੀ, ਉੱਧਰ ਤਾਂ ਸੀਗੇ। ਕੀ ਕਿਹੜੇ ਉਹ ਜਿੱਦਾਂ? ਹਾਂ, ਉੱਧਰ ਤਾਂ ਇੱਕ ਤਾਂ ਬੋਗੜਾਂ ਦੇ ਸੀਗੇ, ਉਹ ਗੇੜੀਆਂ ਵੀ ਬਣਾਉਂਦੇ ਸੀ, ਪੱਠੇ ਕੁੱਤਦੇ ਜਿਹੜੇ ਬੋਲਦਾ ਨਾ। ਉਹ ਵੀ ਬਜ਼ੁਰਗ ਇੱਧਰੋਂ ਗਏ ਹੋਣੇ ਆ? ਨਹੀਂ, ਉਹ ਉੱਧਰਲੇ ਬੋਗੜਾਂ ਦੇ, ਉੱਧਰ ਮੁਸਲਮਾਨ ਉੱਧਰ ਸੀਗੇ। ਕਈ ਮੁਸਲਮਾਨ ਜਿਹੜੇ ਸੀ ਮਰਬਿਆਂ ਦੇ ਮਾਲਕ ਸੀਗੇ। ਫਿਰ ਜਿੱਦਾਂ ਗੁੱਜਰ ਪਹੁ ਰਖਾਉਣਾ, ਉਹ ਕਿੱਥੇ ਏਡੀ ਏਡੀ ਮੋਟੀ ਚਰੀ ਚੁੱਪਣੀ ਉਹਨਾਂ ਨੇ, ਮਿੱਠੀ ਹੁੰਦੀ ਚਰੀ ਵੀ। ਚਰੀ ਵੀ ਮਿੱਠੀ? ਹਾਂ। ਅੱਛਾ, ਜਦੋਂ ਫਿਰ ਕਮਾਦ ਮਿਲਿਆ, ਉਹਨਾਂ ਨੂੰ ਗੰਨੇ ਮਿਲੇ, ਫਿਰ ਤਾਂ ਕਹਿੰਦੇ ਰੱਬ ਮਿਲ ਗਿਆ। ਜੱਟਾਂ ਲੋਕ ਸਿੱਖ ਲਿਆ ਉਹਨਾਂ ਨੇ ਹੌਲੀ ਹੌਲੀ ਕੰਮ, ਫਿਰ ਜਾਣੀ ਕੰਮ ਚਲਾ ਲਿਆ ਉਹਨਾਂ ਨੇ ਹੜਾ ਹੌਲਾਂ ਦੇ। ਅੱਛਾ ਬਜ਼ੁਰਗੋ, ਇੱਕ ਗੱਲ ਦੱਸਿਓ ਫਿਰ। ਹਾਂ, ਤੁਸੀਂ ਸੁੱਖੀ ਸਾਂਦੀ ਬੜੀ ਵਧੀਆ ਜ਼ਿੰਦਗੀ ਗੁਜ਼ਰ ਰਹੀ ਸੀ। ਹਾਂਜੀ ਹਾਂਜੀ। ਫਿਰ ਪਤਾ ਲੱਗਿਆ ਵੀ ਭਾਈ ਹੁਣ ਪਾਕਿਸਤਾਨ ਬਣ ਗਿਆ? ਹਾਂ, ਪਾਕਿਸਤਾਨ। ਕਈ ਬੁੜੇ ਦਾ ਹੜਨਾ ਹੀ ਛੱਡਦੇ, ਕਹਿੰਦੇ ਅਸੀਂ ਕਿੱਥੇ ਜਾਣਾ।
ਜਿਹੜੇ ਪੜ੍ਹੇ ਲਿਖੇ ਉਹਨਾਂ ਤੋਂ ਪਤਾ ਲੱਗ ਗਿਆ ਵੀ ਪਾਕਿਸਤਾਨ ਹਿੰਦੁਸਤਾਨ ਬਣ ਗਿਆ, ਤੇ ਜਿਹੜੇ ਨੇਪਾਲ ਬੁੜੇ ਸਾਡੇ ਸ਼ਬਦ ਨਹੀਂ ਸੀ ਲੰਬੜਾ ਪਟਾਲੇ ਬੈਠੇ ਆ ਬੁੜੇ ਨਾਲੇ ਨੇ ਛੱਡਣ ਮਸਾਂ ਛਡਾ ਕੇ ਲਿਆਂਦੇ ਕਹਿੰਦੇ ਲੋਕ ਤਾਂ ਤੁਰੇ ਜਾਂਦੇ ਤੁਸੀਂ ਜਾਣ ਕੇ ਮਰੱਬਿਆਂ 'ਚ ਲੱਗੇ ਪਾਉਣ ਉਹ ਹੋਰ ਵੀ ਉਹ ਚਿੱਤ ਥੋੜ੍ਹਾ ਕਰਦਾ ਘਰ ਛੱਡ ਗਿਆ ਹੁਣ ਮੁੰਨੀ ਛੱਡਣੀ ਹੈ ਜਿਹੜੇ ਘਰ ਇੱਦਾਂ ਭਰਿਓ ਛੱਡ ਕੇ ਆ ਗਿਆ ਸਾਡੇ ਪਿੰਡ 'ਚ ਦਸ ਪਿੰਡ ਆਲੇ ਦੁਆਲੇ ਛੋਟੇ ਛੋਟੇ ਆ ਗਏ ਬਸ ਗਏ ਡਰਦੇ ਉਹ ਲੁੱਟ ਲੈਂਦੇ ਸੀ ਟੋਲ ਨਾਲ ਕਹਿਣਾ ਹਲਾ ਲਾਲਾ ਹੁੰਦੀ ਆਉਣੀ ਆ। ਅੱਛਾ ਕਿਹੜੇ ਕਿਹੜੇ ਬਜ਼ੁਰਗ ਸੀ ਜਿਹੜੇ ਹਲਦੀ ਮੁੰਨੀ ਨਹੀਂ ਸੀ ਛੱਡਦੇ ਜਿਹੜੇ ਜੋ ਸਾਡੇ ਸਾਡੇ ਬਾਬੇ ਸੀਗੇ ਸਾਡੇ ਬਾਬੇ ਦੇ ਤਾਏ ਚਾਚੇ ਦੇ ਪੁੱਤ ਸੀਗੇ ਉਹਨਾਂ ਹੀ ਛੱਡਦੇ। ਤੁਹਾਨੂੰ ਪਤਾ ਲੱਗ ਗਿਆ ਜਾਣਾ ਪੈਣਾ ਕਾਫੀ 8-10 ਪਿੰਡ ਤੁਹਾਡੇ ਪਿੰਡ ਇਕੱਠੇ ਹੋ ਗਏ। ਹਾਂ ਹਾਂ ਉਸ ਤੋਂ ਬਾਅਦ ਫਿਰ ਕਿੱਦਾਂ ਤੁਰੇ ਤੁਸੀਂ? ਗੱਡਿਆਂ ਤੇ ਕਾਫਲਾ ਜਲੰਧਰ ਤੇ ਕਾਫਲਾ ਹੋ ਗਿਆ ਸੀ। ਨਹੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਹੋਇਆ? ਹਮਲਾ ਪੈਂਦੇ ਤਾਂ ਸੀਗੇ ਪਰ ਸਾਡੇ ਲੋਕਾਂ ਕੋਲ ਆਮ ਹਥਿਆਰ ਸੀਗੇ ਸਾਡੇ ਲੋਕਾਂ ਨੇ ਇੰਤਜ਼ਾਮ ਕੀਤੇ ਸੀ। ਜੀ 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 ਹਾਂ ਤੁਰੇ ਪਿੰਡ ਦੇ ਮੁਸਲਮਾਨਾਂ ਨੇ ਫਿਰ ਨਹੀਂ ਪਿੰਡ ਦੇ ਵਿਚਾਰੇ ਕੁਛ ਨਾ ਕਹਿੰਦੇ ਕੋਲ ਥਾਣਾ ਸੀ ਥਾਣੇ ਵਾਲੇ ਕਹਿੰਦੇ ਉਹਨੇ ਵੀ ਇਹਨਾਂ ਨੂੰ ਕੀ ਇਹਨਾਂ ਕੋਲ ਚੱਕਣ ਦਿਓ ਫਿਰ ਇੱਥੇ ਰਹਿ ਰਿਹਾ ਸਭ ਕੁਛ ਅਤੇ ਉਹ ਵਿਚਾਰੇ ਪਿਆਰ ਨਾਲ ਆ ਕੇ ਰਾਤ ਨੂੰ ਖੁਰੀਆਂ ਲਾਉਣੀਆਂ ਬੁਲਦਾਂ ਦੇ ਦੀਵਿਆਂ ਦੇ ਤਾਂ ਇੱਦਾਂ ਸਾਰਿਆਂ ਨਾਲ ਉਹ ਵਿਚਾਰੇ ਰੋਂਦੇ ਸੀਗੇ ਉਹ ਕੰਮੀ ਮੁਸਲਮਾਨ ਲੰਬੜਦਾਰ ਰੋਂਦੇ ਸੀ ਜੇਲੇ ਹੀ ਉਹ ਕਹਿੰਦਾ ਸੋਨਾ ਚੱਲਿਆ ਤਾਂ ਪਿੱਤਲ ਆ ਗਿਆ। ਅੱਛਾ ਸਾਡੇ ਹੁੰਦਿਆਂ ਦੇ ਜਦੋਂ ਗਰੀਬ ਮੁਸਲਮਾਨ ਪਿੰਜਰੀਆਂ ਫੜੀਆਂ ਹੋਈਆਂ ਬੁਰੇ ਹਾਲ ਸਕੂਲ ਭਰ ਗਏ ਤੁਹਾਡੇ ਹੁੰਦਿਆਂ ਹਾਂ ਤੁਸੀਂ ਥੋੜ੍ਹਾ ਲੇਟ ਤੁਰੇ? ਹਾਂ ਅਸੀਂ ਲੇਟ ਤੁਰੇ ਉਹ ਉੱਥੇ ਸਕੂਲ ਭਰ ਗਿਆ ਸੀ ਉਹ ਇੱਦਾਂ ਭਰਾਵਾਂ ਵਾਂਗ ਰਹਿੰਦੇ ਸੀ ਬਹੁਤ ਵਧੀਆ ਬੰਦੇ ਸੀ ਰਾਤ ਨੂੰ ਦੀਵੇ ਆਉਣਾ ਖੁਰੀਆਂ ਲਾ ਐਡੀ ਦੂਰ ਬੋਲ ਪੱਕੇ ਰਾਹ 'ਚ ਆਉਂਦੇ ਆ ਖੁਰੀਆਂ ਨਾਲ ਵਿਚਾਰਿਆਂ ਨੇ ਆ ਕੇ ਰਾਤ ਨੂੰ ਕੀ ਨਾਂ ਸੀ ਉਹਨਾਂ ਦੇ ਜਿਹਨਾਂ ਨੇ ਕੰਮ ਹਰਸ਼ਨਦੀਨ ਸੀ ਕੁਛ ਬੋਗੜਾ ਵਾਲੇ ਕੋਈ ਇੱਧਰ 5-6 ਬੰਦੇ ਸੀਗੇ ਜਿਹੜੇ ਘਰਾਂ 'ਚ ਆ ਕੇ ਲਾ ਜਾਂਦੇ ਖੁਰੀਆਂ। ਤਾਂ ਫਿਰ ਕਾਫਲਾ ਤੁਰ ਪਿਆ? ਹਾਂ ਤੁਰ ਪਿਆ ਜੀ ਦਿਨ ਨੂੰ ਕਾਫਲਾ ਤੁਰਿਆ ਮੈਨੂੰ ਐਂ ਚੇਤਾ ਇੱਥੋਂ ਜਲੰਧਰ ਤੋਂ ਕਾਫਲਾ ਹੋ ਗਿਆ। ਅਤੇ ਫਿਰ ਕੋਈ ਤੁਸੀਂ ਦੱਸਦੇ ਸੀਗੇ ਪਿਛਲੀ ਮੁਲਾਕਾਤ 'ਚ ਵੀ ਇੱਕ ਬੰਦਾ ਸੀ ਤੁਹਾਡੇ ਪਿੰਡ ਦਾ ਉਹ ਤੁਹਾਨੂੰ ਬੜੀ ਦੂਰ ਆ ਕੇ ਉਹ ਸੀਗਾ ਗਾਮਣ ਲਲਾਰੀ ਉਹ ਸਾਨੂੰ 6 ਮੀਲਾਂ 'ਤੇ ਚਾਹ ਇੰਨੀ ਸਾਰੀ ਪੱਤੀ ਦੇ ਕੇ ਗਿਆ ਉਹ ਬੰਦੇ ਜਾਣੀ ਉਹਨਾਂ ਦਾ ਨਾਂ ਹਾਲੇ ਯਾਦ ਆ ਹੁਣ ਤਾਂ ਮਰ ਮੁਰ ਗਏ ਹੋਣੇ ਆ ਕੱਪੜੇ ਰੰਗ ਲਾ ਹੁੰਦਾ ਸੀ ਜਿੰਨੇ ਰਿਸ਼ਤੇਦਾਰਾਂ ਦੇ ਆਉਣੇ ਕੱਪੜੇ ਵੀ ਰੰਗਣੇ ਲੈਣਾ ਕੋ ਨਾ ਕਪਾਹ ਲੈ ਜਾਣੇ ਦਾਣੇ ਲੈ ਜਾਣੇ ਕੋ ਪੈਸੇ ਲੈਂਦੇ ਸੀ ਇੱਦਾਂ ਦੇ ਲੋਕ ਚੰਗੇ ਸੀ। ਤੁਹਾਨੂੰ ਚਾਹ ਪੱਤੀ ਦੇ ਕੇ ਗਏ? ਹਾਂ ਚਾਹ ਪੱਤੀ। ਰਸਤੇ 'ਚ ਵੀ ਠੀਕ ਠਾਕ ਰਹੇ ਕੋਈ ਹਮਲਾ? ਲੈਲਪੁਰ ਹੋਇਆ ਥੋੜ੍ਹਾ ਹਮਲਾ ਕਈ ਕੁੱਟ ਕੱਟ ਸੀ ਅਤੇ ਭਾਰ ਲੋਕਾਂ ਜ਼ਿਆਦਾ ਗੱਡਿਆਂ ਦੇ ਪਹਿਲਾਂ ਥਾਂ ਸੀ ਖਰਾਬ ਨਿਕਲੇ ਗੱਡੇ ਫਿਰ ਸਿਰ ਸੁੱਟ ਦਿੱਤਾ ਲੋਕਾਂ ਨੇ ਕਈ ਕੁੱਟ ਕੱਟ ਵੀ ਹੋਏ। ਆਪਣਾ ਤੁਹਾਨੂੰ ਘਰ ਯਾਦ ਆ? ਹਾਂ ਬਿਲਕੁਲ। ਕਿੱਥੇ ਸੀਗਾ ਉਹ ਲੈਂਦੇ ਚੜ੍ਹਦੇ? ਸਾਡਾ ਘਰ ਸ਼ਹਿਰ ਤੋਂ ਲਾਗੇ ਸੀਗਾ ਮੈਨੂੰ ਐਂ ਯਾਦ ਆ ਮੈਨੂੰ ਤਾਂ ਹਾਲੇ ਇਕੱਲੇ ਇਕੱਲੇ ਘਰ ਦਾ ਇੱਥੋਂ ਮੈਂ ਚੱਲ ਜਾਵਾਂ ਨਾ ਮੈਨੂੰ ਪਤਾ ਪਿਆ ਉੱਥੇ ਘਰ ਉੱਥੇ ਤੁਹਾਡੇ ਟੱਬਰ ਦੇ ਮੈਨੂੰ ਚੇਤਾ ਦਲੀਪਿਆ ਅਤੇ ਕਰਤਾਰ ਸਿੰਘ ਉੱਥੇ ਰਹਿੰਦੇ ਸੀ ਉਹ ਘਰ 'ਚ ਪਤਾ ਇਕੱਲੇ ਇਕੱਲੇ ਘਰ ਦਾ ਜੀ ਚੇਤਾ ਮੈਨੂੰ ਐਂ ਪੂਰਾ ਪੁਤਕਾਲਾਂ ਨੂੰ ਬੁੜਿਆਂ ਦੀ ਫਿਲਮ ਆ ਜਾਂਦੀ ਮੂਹਰੇ ਸੁੱਤੇ ਪੈ ਦੇ। ਦੱਸੋ ਤੁਸੀਂ ਸੁਪਨਿਆਂ ਦੇ ਵਿੱਚ ਚਾਹੁੰਦੇ ਹੋਣੇ ਡਿਸਕੋਟ? ਨਹੀਂ ਨਹੀਂ ਉਦਾਂ ਯਾਦ ਨੇ ਦਿਲ ਅੱਖਾਂ ਮੀਟੋ ਗਏ ਸਾਹਮਣੇ ਆ ਜਾਂਦਾ ਮੈਂ ਕਿਹਾ ਬੁੜਿਆਂ ਦੀ ਫਿਲਮ ਵੀਰੋ ਇੱਕ ਕੰਮ ਕਰਦੇ ਆ ਅੱਖਾਂ ਮੀਟੋ ਮਾੜੀ ਦੇਖੋ ਤਾਂ ਕੀ ਯਾਦ ਆਉਂਦਾ ਤੁਹਾਨੂੰ ਡਿਸਕੋਟ ਦਾ? ਉਹ ਇੱਦਾਂ ਤਾਂ ਮੈਂ ਡਿਸਕੋਟ ਦਾ ਯਾਦ ਆ। ਦੱਸੋ ਦੱਸੋ ਕੀ ਦੇਖਿਆ ਤੁਸੀਂ ਕੀ ਦੇਖ ਰਹੇ ਆ? ਉਹ ਸ਼ਹਿਰ ਦੀਦਾ ਦੱਸੋ ਡਿਜਕੋਟ ਹੀ ਦੀਦਾ ਜਿਹਲੇ ਮੈਂ ਲੰਮਾ ਪਿਆ ਹੋਵਾਂ ਨਾ ਫਿਰ ਮੇਰੇ ਕਿਸੇ ਕਿਸੇ ਦਿਨ 'ਚ ਆ ਜਾਂਦਾ ਜਿੱਦਣ ਕਿਤੇ ਮਨ ਕਰੇ ਆਪਣੇ ਆਪ ਹੀ ਫਿਲਮ ਬਣਦੀ ਰਹਿੰਦੀ ਆ ਵੀ ਉਹ ਫਲਾਨਾ ਇੱਦਾਂ ਦਾ ਸੀ ਫਲਾਨਾ ਇੱਦਾਂ ਦਾ ਸੀ ਫਲਾਨਾ ਉਹਨਾਂ ਦੀਆਂ ਸ਼ਕਲਾਂ ਮੂਹਰੇ ਆ ਜਾਂਦੀਆਂ ਉਹਨਾਂ ਬੰਦਿਆਂ ਦੀਆਂ ਸ਼ਕਲਾਂ ਆ ਜਾਂਦੀਆਂ ਦਿਮਾਗ 'ਚ ਵੀ ਆਹ ਫਲਾਨਾ ਸੀ। ਕੋਈ ਤੁਹਾਡੇ ਪਿੰਡਿਆਂ ਨੇ ਬੰਬ ਵੀ ਬਣਾਇਆ ਸੀਗਾ ਤੁਰਨ ਲੱਗਿਆ? ਹਾਂ ਬੰਬ ਬਣਾਏ ਸੀਗੇ ਸਾਡੇ ਪਿੰਡ ਬੰਬ ਮੋਰ ਸੰਦੇ ਮੁਰੱਬੇ ਬਣੇ ਲੰਬੜਾ ਇਹ ਉਧਮ ਸਿੰਘ ਦੇਖਿਆ ਸੀ ਆੜਾ ਤਖਾਣ ਆਦਮਪੁਰ ਬੈਠਾ ਉਹਦੀ ਜਿਸਲੇ ਇੱਕ ਉਹ ਸੀ ਇੱਕ ਪ੍ਰੀਤੂ ਬੌੜੀ ਸੀ ਇੱਕ ਮੋਰ ਸੋਂ ਸੀ ਇੱਕ ਇੱਕ ਦੋ ਚਾਹ ਹੋ ਗਿਆ ਜਿਹੜਾ ਸਮਾਨ ਦਾਦਾ ਚੱਕ ਕੇ ਨਾਲ ਨਹਿਰ ਦੇ ਵਿੱਚ ਸਿੱਟਿਆ ਬੰਦਿਆਂ ਨੇ ਜਿਹੜਾ ਉਹ ਬਣਾਉਣ ਨੂੰ ਰੱਖਿਆ ਜਗਾੜ ਨਹਿਰ ਦੇ ਵਿੱਚ ਸਿੱਟ ਦਿੱਤਾ ਅਤੇ ਉਹ ਬੰਦੇ ਚੱਕੇ ਚੰਨਣ ਸਿੰਘ ਦਾ ਫਿਰ ਰਾਤ ਹੀ ਮਰ ਗਿਆ ਸੀ ਅਤੇ ਉਹ ਪ੍ਰੀਤੂ ਬੌੜੀ ਸੀਗਾ ਉਹਦੇ ਵੀ ਰਹਿਣੇ ਲੱਗੇ ਸਾਡਾ ਮਾਸਟਰ ਸੀ ਮੋਰ ਸੁਬਰਾਮ ਬੈਠਾ ਉਹਦੇ ਵੀ ਲੱਗੇ ਅਤੇ ਇਹ ਬਚ ਗਏ ਇਹਦੀ ਮਾਂ ਉੜ ਗਈ ਤਾਂ ਉਹ ਚੰਨਣ ਸਿੰਘ ਦੇ ਜ਼ਿਆਦਾ ਲਾਗਾ ਮਰ ਗਿਆ ਉਹ ਰਸਗੋਈ ਬੈਠੇ ਬੰਦੇ ਸਾਰਾ ਸੀਨ ਦੇਖਿਆ ਉਹ ਸਾਡੇ ਘਰ ਤੋਂ ਇੱਦਾਂ ਥਾਣਾ ਲੱਗ ਗਏ ਸੀ ਨਾ ਐਂ ਪੈਪ ਜਿਹਿਆਂ ਦੇ ਵਿੱਚ ਹੀ ਬਰੂਦ ਭਰ ਭਰ ਕੇ ਬੰਦਿਆਂ ਨੇ ਤਾਂ ਉੱਧਰ ਨੂੰ ਕੀਤਾ ਵੀ ਜੇ ਤਾਂ ਉਸ ਦੀ ਗੱਲ ਹੋਈ ਤਾਂ ਛੱਡਾਂ ਨੂੰ ਉਹਨੇ ਜ਼ਿੰਦਗੀ ਦੱਸ ਮੈਂ ਸੁਣਿਆ ਹੋਇਆ ਜੋ ਤੁਹਾਡਾ ਕਾਫਲਾ ਆ ਰਿਹਾ ਸੀ ਹਾਂ
ਡੰਗਰਾਂ ਵਾਲੇ ਜਦੋਂ ਪੱਠੇ ਪੁੱਠੇ ਤੁਸੀਂ ਲੈਣ ਜਾਂਦੇ ਸੀ, ਹਾਂਜੀ, ਕੋਈ ਉੱਥੇ ਵੀ ਕਤਲ? ਹਾਂ, ਹੋਇਆ ਉਹ ਵੀ। ਉੱਥੇ ਉਹ ਦਿਅੰਤਪੁਰ ਦਾ ਸੀ, ਮਿਲਖਾ ਸੋਂ, ਉਹ ਆਪਣੀਆਂ ਮਹੀਆਂ ਛੱਡਿਆ ਆ, ਆਪਣੇ ਪਾਂਜਿਆਂ ਦੇ ਨਾਲ ਤੁਰ ਪਿਆ। ਰਾਜ ਇੱਕ ਉਹ ਅਤੇ ਇੱਕ ਮਹਾਂ ਸੋਂ ਸੀ, ਇਹ ਮੱਲੀ ਅੰਗਲ ਬੈਠੇ ਆ। ਉਹਦਾ ਮੁੰਡੇ ਲੱਗੀਆਂ ਗੋਲੀਆਂ ਪੱਟ 'ਚ, ਪੱਠੇ ਲੈਣ ਗਏ ਸੀ, ਆ ਝੋਨਾ ਲਿਆਉਂਦੇ ਹੁੰਦੇ ਵੱਢ ਕੇ, ਜਿੱਥੇ 15-20 ਦਿਨ ਬੈਠੇ ਰਹੇ ਆ। ਬੱਲੋ ਦੇ ਹੈਡ ਤੋਂ ਪਿੱਛੇ ਅਤੇ ਉੱਥੇ ਜਿਹੜੇ ਉਹਦੇ ਗੋਲੀਆਂ ਲੱਗ ਗਈਆਂ, ਦੂਆ ਤਾਂ ਸਾਰਾ ਟੱਕੂਆਂ ਨਾਲ ਵੱਢੇ ਸਿੱਟਿਆ ਗੜਾਸਿਆਂ ਨਾਲ ਬੰਦਾ ਮਿਲਖਾ ਸੋਂਦਾ। ਅਤੇ ਉਹ ਇਹ ਬੰਦਾ ਇੱਧਰ ਲੈ, ਇਹ ਮੁੰਡਾ ਤਾਂ ਹਾਲ ਹੁਣ ਕਿਤੇ ਮਰਿਆ, ਮੱਲੀ ਨੰਗਲ ਬੈਠੇ ਆ। ਉਹ ਠੀਕ ਆ, ਠੀਕ ਆ। ਤੁਸੀਂ ਫਿਰ ਮੁੜ ਕੇ ਆਪਣੇ ਪਿੰਡ ਆ ਗਏ? ਅਸੀਂ ਨਹੀਂ, ਅਸੀਂ ਬਡਾਲੇ ਵੀ ਬੈਠੇ ਰਹੇ ਹਾਂ, ਪਰੇ ਰਣੀ ਪੱਟੀ ਵੀ ਗਏ ਹਾਂ, ਉੱਥੇ ਵੀ ਜਿਵੇਂ ਕੱਚੀ ਪੈ ਗਈ। ਇਹ ਬਡਾਲਾ ਮਨਸੂਰਪੁਰ ਇਹਨੂੰ ਕਹਿੰਦੇ? ਓਹੋ, ਸਾਡਾ ਟੱਬਰ ਬੈਠਾ ਉੱਥੇ। ਇੱਕੋ ਪਿੰਡ ਹੈ? ਨਹੀਂ, ਮਨਸੂਰਪੁਰ ਜੁਦਾ, ਬਡਾਲਾ ਜੁਦਾ, ਐਵੇਂ ਗਲੀ ਹੈ ਇੰਨੀ ਕੁ ਵਿਚਾਲੇ, ਜਿੰਨੀ ਕੁ ਗਲੀ ਹੈ ਇੰਨੀ ਗਲੀ ਹੈਗਾ। ਹੁਣ ਐਂ ਦੱਸੋ ਜੀ, ਡਿਸਕੋਟ ਦੇ ਬੰਦੇ, ਹਾਂਜੀ, ਜਿਹੜੇ ਕਿ ਮਾਨਕੋ ਦੇ ਢਿੱਲੋਂ ਸੀਗੇ, ਡਿਸਕੋਟ ਚਲੇ ਗਏ, ਹਾਂਜੀ, 47 ਤੋਂ ਬਾਅਦ ਕਿੰਨਿਆਂ ਪਿੰਡਾਂ 'ਚ ਖਿਲਰ ਗਏ? ਉਹ ਮਾੜੀ ਜਿਹੀ ਲਿਸਟ ਦੱਸ ਦਿਓ ਵੀ ਤੁਹਾਡੇ। ਦੇਖੋ ਜੀ, ਪਿੰਡ ਤੈਨੂੰ ਮੈਂ ਦੱਸ ਦਿੰਦਾ, ਰਾਸਗੋ ਹੋ ਗਿਆ, ਦੇਖ ਰਾਸਗੋਆ, ਇੱਕ ਘੱਟ ਅੱਡੇ ਸਨੌਰੇ, ਅੱਡੇ ਸਨੌਰਾ, ਠੀਕ ਹੈ ਜੀ। ਅੱਛਾ, ਫਿਰ ਆ ਗਿਆ ਇੱਕ ਘਰ ਕਾਲੇ ਬੱਕਰੇ, ਕਾਲੇ ਬੱਕਰੇ, ਠੀਕ ਹੈ ਜੀ। ਉਹ ਸਾਡਾ ਸਕਾ ਇੱਕ ਰਹਿੰਦਾ ਸੀ, ਜੀ ਜੀ, ਉਹ ਕਾਲੇ ਬੱਕਰੇ, ਦਾਸੂਪੁਰ, ਰਸੂਲਪੁਰ, ਜੀ ਜੀ, ਅਤੇ ਫਿਰ ਆ ਬਰਾਮ ਆ ਜਾ ਪਿੱਛੋਂ, ਬਰਾਮੋ, ਅਤੇ ਘੋੜੇ ਬਾਹੀ, ਕਿੰਗਰਾ, ਕਿੰਗਰਾ, ਅਤੇ ਫਿਰ ਕਿੰਗਰਾ ਤਾਂ ਫਿਰ ਦਰਾਵਾਂ, ਦਰਾਵਾਂ, ਠੀਕ ਹੈ ਜੀ, ਦਰਾਵਾਂ, ਅਤੇ ਆ ਕੋਝਾ, ਕੋਟਲਾ, ਕੋਝਾ, ਕੋਟਲਾ, ਅੱਛਾ ਜੀ, ਮੱਲੀ ਨੰਗਲ, ਬਡਾਲਾ, ਸਰਾਲਾ, ਤੀਰੋਵਾਲ, ਵਾਹ ਜੀ ਵਾਹ, ਅਤੇ ਕੁਛ ਪਰੇ ਇੱਕ ਘਰ ਬੈਠਾ ਗੋਲ ਪਿੰਡ, ਅੱਛਾ ਜੀ, ਠੀਕ ਹੈ, ਗੋਲ ਪਿੰਡ ਵੀ ਬੈਠਾ, ਇੱਕ ਤਲਵਾੜੇ ਬੈਠਾ, ਇੱਕ ਆਦਮਪੁਰ ਵੀ ਬੈਠਾ, ਅੱਛਾ, ਇੱਕ ਇਹਨਾਂ ਨਾਲ ਬੰਦੇ ਸ਼ਾਹਪੁਰ ਬੈਠੇ ਆ, ਸ਼ਾਹਪੁਰ ਜਿਹੜਾ ਉਹ ਨਿਕਾ ਜਿਹਾ ਇੱਥੇ ਲਾਲਪੁਰ ਦੇ ਨਾਲ, ਠੀਕ ਹੈ, ਠੀਕ ਹੈ, ਇੱਕ ਲਾਲਪੁਰ ਵੀ ਬੈਠੇ ਨਾ ਬਾਲ ਹੁਣੀ, ਲਾਲਪੁਰ ਵੀ ਬੈਠੇ, ਅੱਛਾ, ਦੋ ਘਰ ਬੈਠੇ ਆ ਢਿਲਵੀ, ਢਿਲਵਾਂ ਜਿਹੜੀਆਂ, ਆ ਢਿਲਵਾਂ ਜਿਹੜੀਆਂ ਛਾਉਣੀ ਕੋ ਆ, ਜੀ ਜੀ, ਹਾਂ, ਠੀਕ ਹੈ, ਠੀਕ, ਅੱਛਾ, ਦੋ ਉੱਥੇ ਬੈਠੇ, ਇੱਕ ਘਰ ਬੈਠਾ ਨੌਲੀ, ਨੌਲੀ, 1,000 ਫੁੱਟ ਬੈਠਾ ਮਾਧੋਪੁਰ, ਬੱਲੇ ਬੱਲੇ ਬੱਲੇ, ਅੱਛਾ ਜੀ, ਇੱਕ ਘਰ ਇੱਥੇ ਖਨੌੜੇ ਚਲਾ ਗਿਆ ਆ, ਖਨੌੜੇ ਗਿਆ, ਉਹ ਪਾਖਣੀ ਵਾਲੇ, ਇਹ ਆ ਗਿਆ ਦਲੀਪਾ ਸੀ, ਜੀ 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 ਜੀ, ਇਹਨੇ ਇੱਕ ਪਿੰਡ ਬਜ਼ੁਰਗੋ, ਇੱਕ ਕਮਾਲ ਤੁਸੀਂ ਇਹ ਕੀਤੀ ਆ, 15, 16, 17, 18, 19, 20, 21, 22, 23, 24 ਪਿੰਡਾਂ 'ਚ ਖੇਲਰ ਗਿਆ ਪਿੰਡ, ਹਾਲੇ ਵੀ ਕੋਈ ਨਾ ਕੋਈ, ਤੁਹਾਨੂੰ ਹੋ ਸਕਦਾ 2-4 ਯਾਦ ਨਾ ਹੋਣ, ਹਾਲੇ ਕੋਈ ਮਾੜਾ ਮੋਟਾ ਹੋ ਸਕਦਾ, ਆਹ ਧਰਮੀ ਤਾਂ ਬਹੁਤਿਆਂ ਪਿੰਡਾਂ 'ਚ ਆ ਤੁਹਾਡੇ ਪਿੰਡ ਦੇ, ਹਾਂ, ਆਹ ਧਰਮੀ, ਉਹ ਵੀ ਉਹ ਵੀ ਉਹ ਵੀ ਉਹ ਕਈਆਂ ਪਿੰਡਾਂ 'ਚ ਆ ਕੇ ਬੈਠੇ, ਉਹਦਾ ਨਹੀਂ ਪੂਰਾ ਪਤਾ, ਵੈਸੇ ਉਹ ਸੀਗੇ ਇੱਥੇ ਦੇ ਥੋੜ੍ਹੇ ਸੀਗੇ, ਬਾਹਰ ਦੇ ਪਿੰਡਾਂ 'ਤੇ ਬਹੁਤ ਸੀ ਡਿਸਕੋਟ 'ਚ, ਹਾਂ, ਬਹੁਤ ਕਈਆਂ ਪਿੰਡਾਂ, ਐਂ ਤਾਂ ਤੁਹਾਨੂੰ ਪਤਾ ਹੋਣਾ ਕਿਹੜੇ ਕਿਹੜੇ ਪਿੰਡਾਂ ਦੇ ਸੀ, ਉਹ ਨੰਗਲ ਦੇ ਸੀ, ਕੋਈ ਠੌਲੀ ਦੇ ਸੀ ਜੀ, ਅਤੇ ਕੁਛ ਦੋ ਤਿੰਨ ਨਗਰ ਦਾ ਮੈਨੂੰ ਜ਼ਿਆਦਾ ਪਤਾ, ਨਾਮਾ ਸੀਗਾ ਨਾ ਉਹ ਨੰਗਲ ਦਾ ਸੀਗਾ, ਜਿਹੜਾ ਅਕਕਲੋ ਦਾ ਜਵਾਈ ਕੁੜਮ ਸੀ, ਅਤੇ ਇੱਕ ਠੌਲੀ ਦਾ ਮਹਿੰਗਾ ਸੀ, ਅਤੇ ਪੰਜਾਬ ਇੱਥੇ ਆ ਪਹਾੜ 'ਚ ਆ ਨਾਰਾ ਡਾਡੇ ਦੇ ਸੀ, ਕੋਈ ਰਹਿ ਗਿਆ ਉੱਥੇ? ਹਾਂ, ਇੱਕ ਧਰਮੀ ਰਿਹਾ ਇਹਨਾਂ 'ਚੋਂ, ਆ ਜਿਹੜੇ ਬੈਂਸ ਆ ਨਾ ਆਪਣੇ ਪਿੰਡ ਬੈਠੇ, ਇਹਨਾਂ ਦਾ ਸਕਾ ਇੱਕ ਬੁੜਾ ਉੱਥੇ ਬਰਿਆਮਾ ਰਹਿ ਗਿਆ ਸੀ, ਕੱਲਾ ਹੀ ਸੀਗਾ ਬੁੜਾ, ਉਹਦੇ ਮੁੰਡੇ ਆ ਗਏ, ਸਿਆਣਾ ਸੀ, ਸਾਡੇ ਨਾਲ ਵੀ ਸਿਆਣਾ ਸੀ, ਟਾਂਗਾ ਉਹ ਰੱਖਿਆ ਸੀ, ਉਹ ਰਹਿ ਗਿਆ ਸੀ, ਟਾਂਗਾ ਪਾਉਂਦਾ ਸੀਗਾ, ਹਾਂ, ਟਾਂਗਾ ਪਾਉਂਦਾ ਸੀ, ਉਹ ਡਿਸਕੋਟ ਤੋਂ ਜਾਂਦਾ ਸੀਗਾ, ਉਹ ਸਮੁੰਦਰੀ ਨੂੰ 12 ਮਿੰਟ ਸਮੁੰਦਰੀ ਸੀ, 16 ਮਿੰਟ ਲੈਲਪੁਰ ਸੀ ਸਾਡੇ ਪਿੰਡੋਂ, ਅੱਛਾ ਅੱਛਾ, ਟਾਂਗਾ ਪਾਉਂਦਾ ਸੀ ਉੱਥੇ, ਹਾਂ, ਟਾਂਗੇ ਉੱਧਰ, ਇਹ ਹੋ ਗਿਆ ਉਹਨਾਂ ਦਾ ਟੱਬਰ, ਇੱਥੇ ਬੈਠਾ ਕੂਪਰ, ਹਾਂ, ਕੂਪਰ ਵੀ ਸੱਚਾ, ਉਹ ਕਾਲਕਟ, ਉਹ ਵੀ ਕੂਪਰ ਵੀ ਬੈਠੇ ਸਾਡੇ, ਅੱਛਾ, ਵਾਹ ਜੀ ਵਾਹ, ਇੱਦਾਂ ਤੈਨੂੰ ਦੱਸਿਆ ਵੀ ਕਈ ਪਿੰਡਾਂ ਨੇ, ਇੱਕ ਸਦਾ ਆਲਮਪੁਰ ਬੱਕੇ, ਵਾਹ ਜੀ ਵਾਹ, ਆਲਮਪੁਰ ਬੱਕਾ, ਉਹ ਪਰੇ ਕਰਤਾਰਪੁਰ ਵੱਲ, ਉਹ ਮਹੰਤਾਂ ਦੇ ਸਕੇ ਆ, 26 ਪਿੰਡ ਹੋ ਗਏ ਜੀ, ਹਾਂ, ਅਤੇ ਹਾਲੇ ਕੋਈ ਨਾ ਕੋਈ ਹੋਰ ਵੀ ਕਿਤੇ ਨਿਕਲਿਆ, ਤੁਹਾਨੂੰ ਐਂ ਯਾਦ ਆ, ਅਤੇ ਬਜ਼ੁਰਗ ਹੁਣ ਕਿੰਨਾ ਕੁ ਪਿੰਡ ਯਾਦ ਆਉਂਦਾ? ਪਿੰਡ ਤਾਂ ਆਉਂਦਾ ਜੀ, ਹੁਣ ਸਿਆਣੇ ਮੈਂ ਦੇਖਦਾ ਹੁੰਦਾ, ਬੰਦੇ ਸਾਰੇ ਮਰ ਗਏ, ਜਿੱਦਣ ਬਾਦਲ ਦੇ ਇੱਥੇ ਆਏ ਸੀ ਰੈਲੀ ਸੀ ਨਾ, ਤਾਂ ਅਸੀਂ ਮਗਰੋਂ ਗਏ, ਮਗਰ ਬੈਠੇ, ਤਾਂ ਇੱਕ ਬੰਦੇ ਨੂੰ ਮੈਂ ਕਿਹਾ ਯਾਰ ਇਹਦੇ ਉੱਧਰੋਂ ਆਇਆ ਸੀ, ਕਹਿੰਦਾ ਰਾਸਗੋਆ ਦਾ ਇੱਕ ਉਹ ਸਰਪੰਚ ਆ, ਉਹ ਸੀਗਾ ਜਗੀਰ ਸਿੰਘ ਸਕਾ, ਜੀ ਜੀ,
ਮੈਂ ਉਹਨੂੰ ਜੇਲੇ ਉੱਠਿਆ ਮੈਂ ਕਿਹਾ ਕਾਕਾ ਗੱਲ ਸੁਣ, ਕਿੱਥੋਂ ਆਏ ਰਾਸ ਗੋਆ ਤਾਂ ਮੈਂ ਕਿਹੜੇ ਟੱਬਰ 'ਚੋਂ ਹਾਂ, ਅੱਗੇ ਤੁਸੀਂ ਜਾਣਦੇ ਮੈਂ ਦੱਸ ਤੂੰ ਨਾਲ ਹੈ ਅੱਗੇ ਪੰਜਾਬ ਸੋਂ ਹਰਨਾਮ ਸੋਂ, ਮੈਂ ਕਿਹਾ ਬੀਂਡੀ ਦਿਆਂ ਦੇ। ਅੱਛਾ ਕਿੰਨੀਆਂ ਗੱਲਾਂ ਪਈਆਂ ਸੀ, ਤਾਂ ਬਹੁਤ ਗੱਲਾਂ ਪੈਂਦੀਆਂ ਸੀ, ਅਲ ਤੋਂ ਬਿਨਾਂ ਸਾਡੇ ਪਤਾ ਨਹੀਂ ਲੱਗਦਾ। ਬੱਜੜ ਖੱਬੇ ਜਾਣੀ ਏਦਾਂ ਅੱਲਾਂ ਸਾਡੇ ਪਿੰਡ, ਨੌਦੇ ਇਹ ਨੌਦਿਆਂ ਚੋਂ ਆ, ਛਿਫਤ ਨੇ ਤੇ ਕਾਲੂ ਦੇ ਮੌਜੂ ਦੇ ਤੇ ਦੜੁੰਬੇ ਉਬਲੇ। ਅੱਛਾ ਫਿਰ ਬਾਅਦ ਇੱਥੇ ਤਾਂ ਦਾਣੇ ਚੱਬ, ਉਹ ਤਾਂ ਬਟਾਲੇ ਦੀ ਮੈਂ ਤੁਹਾਨੂੰ ਦੱਸਦਾ, ਸਾਰਿਆਂ ਪਿੰਡਾਂ 'ਚ ਅੱਲ ਸੀਗੀ। ਪਿੰਡ 'ਚ ਜੇ ਤੂੰ ਬਾਹਰੋਂ ਆਉਂਦਾ ਸੀ ਨਾ ਬੰਦਾ, ਪਿੰਡ ਵੱਡਾ ਸੀ, ਉੱਥੇ ਅਗਲੇ ਨੇ ਰਿਸ਼ਤੇਦਾਰ ਨੇ ਪੁੱਛਣਾ ਕਿਹਦੇ ਜਾਣਾ, ਉਹ ਅੱਲ ਤੋਂ ਬਿਨਾਂ ਕੀ ਕਿਹਦੇ ਤੋਰ ਜਾਣਾ। ਬੜੇ ਬੜੇ ਫਾਟਕ ਲੱਗੇ ਹੋਏ ਸੀ, ਦੋ ਦੋ ਕਨਾਲ ਦੇ ਹਾਤੇ ਸੀਗੇ, ਜਾਂ ਫਲਾਨਾ ਉਹ ਚੱਲ ਜਾ ਉੱਥੇ ਚੱਲ ਜਾਈ, ਸਾਰੇ ਘੁੰਮ ਲੈਂਦੇ ਸਾਈਕਲ ਤੇ। ਹੁਣ ਮੈਂ ਜਾਂਦਾ ਕਿਤੇ ਵੀ, ਝੂਠੀ ਗੱਲ ਆ, ਅੱਗੇ ਤਾਂ ਮੈਂ ਘੁੰਮ ਘੁੰਮ ਲੈਂਦਾ ਸੀ, ਬਰਾਮ ਤਾਏ ਉਧਰ ਰਾਸ ਗੋਆ ਤੇ ਸਾਰੇ ਘੁੰਮ ਲੈਂਦੇ। ਬੜੀ ਦੇਰ ਤੁਸੀਂ ਉਦਾਸ ਰਹੇ ਹੋਣੇ ਆ ਡਿਸਕੋਟ ਨੂੰ ਜਾ ਕੇ। ਉਹ ਫੇ ਗੱਲ ਸੁਣੋ, ਇੱਧਰ ਆ ਕੇ ਕਦੇ ਕਾਕਾ ਕਿਸੇ ਪਿੰਡ ਕਦੇ ਕਿਸੇ ਪਿੰਡ ਤੱਕੇ ਸੀ, ਪੁੱਛਦਾ ਸੀ ਇੱਥੇ ਮਸਾਣੀਆਂ ਜ਼ਮੀਨ ਪੈ ਗਈ, ਫਿਰ ਇੱਥੇ ਆ ਗਿਆ, ਉਹ ਅੱਡੇ 'ਚ ਆ ਗਈ। ਇਹਦਾ ਮਤਲਬ ਮਸਾਣੀਆਂ ਵੀ ਮੁਸਲਮਾਨਾਂ ਦਾ ਪਿੰਡ ਸੀ ਨਾ? ਇੱਥੇ ਸਾਡੇ ਪਿੰਡ ਦਾ ਇੱਕ ਡਾਕਟਰ ਸੀ, ਉਹਦੀ ਜ਼ਮੀਨ ਸੀ ਉੱਥੇ। ਅੱਛਾ, ਹਾਂਜੀ ਮਸਾਣੀਆਂ 'ਚ। ਅਤੇ ਇੱਦਾਂ ਪਿੰਡ ਦਾ ਡਾਕਟਰ ਮੁਸਲਮਾਨ ਸੀ, ਇਸ ਪਿੰਡ ਦਾ ਮੁਸਲਮਾਨ ਸੀ ਡਾਕਟਰ, ਉਹ ਰਬਾਨੇ ਦਾ ਪੇ ਸੀ ਡਾਕਟਰ। ਇਹ ਵੀ ਹੁਣ ਗੱਲ ਨਾਲ ਲੱਗਦੀ ਕਰ ਲਈਏ ਵੀ ਮਾਨਕੋ 'ਚ ਵੀ ਮੁਸਲਮਾਨ ਸੀਗੇ, ਇੱਥੇ ਸੀਗੇ, ਇਹ ਲੈ ਆਹ ਸਾਰਾ ਇੱਥੇ ਬਾਜ਼ਾਰ ਜਿੱਥੇ ਅਸੀਂ ਬੈਠੇ ਤੇ ਮੁਸਲਮਾਨ ਸੀ। ਕੀ ਕੰਮ ਕਰ ਸੀ ਉਹਨਾਂ ਦਾ, ਖੇਤੀਬਾੜੀ ਕਰਦੇ? ਨਾ ਨਾ ਖੇਤੀ ਨਹੀਂ, ਕੰਮੀ ਸੀਗੇ, ਕੋਈ ਖੁਰੀਆਂ ਲਾਉਂਦਾ ਸੀ, ਕੋਈ ਕੁੰਡੀਆਂ ਲਾਉਂਦਾ ਸੀ, ਕੋਈ ਕੁੱਖ ਕਰਦਾ ਸੀ। ਮਾਨਕੋ ਵਾਲੇ ਮੁਸਲਮਾਨਾਂ ਦੇ ਨਾਂ ਯਾਦ ਆ? ਨਹੀਂ ਮੈਂ ਨਹੀਂ ਯਾਦ, ਮੇਰੇ ਸਾਹ ਤੋਂ ਪਹਿਲੇ ਚਲੇ ਗਏ। ਇੱਕ ਨੱਬੀ ਦਾ ਪਤਾ, ਇੱਕ ਨੱਬੀ ਦਾ ਮੈਨੂੰ ਪਤਾ ਜਿਹਨੂੰ ਇੱਥੇ ਰਿਹਾ, ਇੱਕ ਉਹ ਲੱਛੀ ਸੀ ਉਹਦਾ ਮੈਨੂੰ ਪਤਾ, ਇਹ ਦੋਂਗ ਦਾ। ਚਲੋ ਹਾਂਜੀ ਬਜ਼ੁਰਗ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਤੁਸੀਂ ਤਾਂ, ਤੁਸੀਂ ਤਾਂ ਐਨ ਕਿਤਾਬਾਂ ਖੋਲ੍ਹ ਦਿੱਤੀਆਂ। ਅੱਛਾ ਜੀ, ਬੀਤੇ ਸਮੇਂ ਦੀਆਂ, ਅਤੇ ਡਿਜਕੋਟ ਦੇ ਦਰਸ਼ਨ ਕਰਾ ਤੇ। ਚਲੋ ਖੈਰ, ਚਲੋ ਬਜ਼ੁਰਗ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਛਾ ਜੀ, ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਉਹ ਚਲੋ ਜੀ, ਗੱਲਾਂ ਕੀ ਕਰ ਸਕਦੇ ਆ, ਕਮਾਲ ਕਰਦੀ। ਚਲੋ ਚਲੋ ਜੀ, ਫਿਰ ਮਿਲਾਂਗੇ। ਹਾਂ ਚਲੋ, ਮਿਹਰਬਾਨੀ, ਥੈਂਕ ਯੂ।